हाँ जी, थोड़े सारे अंदर बहुत बहुत स्वागत है मेरे यूट्यूब चैनल पर। मैंने पूरी उम्मीद है कि तुम सारे ठीक होवोगे। अज की वीडियो की आप स्टार्टिंग करते हैं सुख जौल तो। उदा इस गल सारे मानते हैं कि सुख जौल ने अपना बहुत सोहना शरीर बनाया तो बहुत मेहनत करता है। किसी भी चीज़ को पाने लिए बहुत मेहनत करनी पैंती, जिदा की उन्हें बॉडी बनाई है ना, बहुत कंसिस्टेंसी में वर्क करना पैंता बंदे नूं अपने आप से, ता जाके इदा का शरीर बनता है। पर पता नहीं उन्हें पिछले कुछ टाइम तो की हो गया है ना, कि अजीब हरकत करता। वो मैं दो तीन वीडियो देखिया, इनिया अजीब वो वीडियो। देखिए, मैं फिर एक बार कहनी, सच्ची इन्हें बहुत मेहनत की है तो ऐसा शरीर बनाया। पर हाँ, रीलों के चक्कर के ना इन्हें अपने घरदू उदे वक्त पाया हों, कदे अपनी घरवाली कदे हूँ डैडी और डैडी इदा ना लाया संगल बने यार, वो सट चोट लग चुकी कितने बेचारे दे अमीर का, तू भजा फिर पता नहीं की हो गया इनू। थानू किसी नूं लगदा नहीं कि यह पागलों वाली हरकतां करदा आ, जिदा यह तुर के आउंदा आ, जिदा दे एक्शन करदा आ, कितना फनी जिहा लगदा। उपरों पग भी बन्नी है ना, इहनूं होर लोकी बहुत फॉलो करदे पंजाब तों बाहर भी ना, मुंडे मैं देखे हिंदी च भी कमेंट करदे आ इहनूं, हरियाणे दे जां होर साइड दे। तां उह की सोचदे होंगे यार, सरदार बंदे इदां दे हुंदे, जिदा फिल्मां च दिखाउंदे आ फनी है, बस उदां दे ही हुंदे सरदार। जो हिंदी फिल्मों के साडे सरदारां दा कोई मजाक उड़ाउंदा सानूं बहुत गुस्सा लगदा आ, पर इदां दे कई कमले है कि जिहड़े सच्ची ना एग्जाम्पल सैट करदे आ वी हाँ इदां दे आ असीं, साडा मजाक उड़ाओ। फिर यह अपनी घरवाली भी इदा नाल रखता हों स्टंट करने के लिए, ये कोई माड़ी गल नहीं है, तुम कर सकते मियाँ बीवी है ना, जिन्हें मर्जी खतरनाक स्टंट करो तो कोई कुछ नहीं कहता। लोगों के समा कि वधिया लगते हैं, लोग इंजॉय करते हैं सारे, पर जो वह करने वाली है ही नहीं है फिर उन्होंने कहते इनवॉल्व करना। वो बेचारी इदा की कोई गल नहीं हैगी कि वह स्टंट कर सके ना, वह शरीर इदा का आ जब तक बंदा शुरू तो करता रहा, जो बंदा एक्टिव हों ना वो कर सकता है। वह बेचारी ढिली जी हैगी कद मूँह पन दिता आ, कद घोड़े तो सट दिता, वो उदे सट्टा चोटा मारता रहा, वह ऐदी चूला हिला देना है ने। उन्हूं पहला एक्सरसाइज करावे, उदा वेट घट करे, उन्हूं कार्डियो करावे, वो तो बाद ही वो अपने शरीर का भार चक सकूगी, ता ही वो एक्टिव होगी, ता ही वो कुछ जंप करना जा कुछ स्टंट करना अपना वेट भी थोड़ा जिहा वो चक सके है ना। चलो छोटो, इन्हां दी फिर कदी गल करांगे। तो हुण गल करदे आ मिस्टर एंड मिसिज बाबा दी। वैसे तो बहुत टैलेंटड बंदे आ, इन्हां च बहुत ज़्यादा टैलेंट आ, पर इन्होंने हुणे हुणे एक नवा टैलेंट दिखाया अपना रोस्टिंग वाला, देखते हैं इन्हां दे रोस्टिंग वाले स्किल। ते बहुत ही हैवी डिमांड दे उत्ते आपां लैके आ गए आ अज रोस्ट वीडियो। पहला तो मैं यही कह देना चाहनी हां कि किसी नूं वी की है यार, मक्खियां ने तंग कीता पिया है, इहदा बड़ा ही कम खराब आ। ओह माय गॉड, पहला जोक आ गया गाइस, सारे जने हस पो। चलो ते पहला मैं यह कह देना चाहनी हां कि यह सिर्फ फनी वे दे विच वीडियो बनाई जा रही है, इहनूं फनी वे दे नाल ही लिया जावे, ठीक है जी, बहुता सीरियस ना लिता जावे मेरी गल्लां नूं, इंजॉयमेंट के लिए वीडियो बनाई जा रही है, तो सिर्फ इंजॉय करो। नहीं थानू लगता थानू जिंदगी कभी किसी ने सीरीयस लिया होवे, थोड़े घर दे ने भी नहीं थानू सीरीयस लिया होना, थानू सीरीयस उन्होंने ही लेना जिन्हां ते तुसी वीडियो बनाई है, बाकी होर थानू किसी ने सीरीयस नहीं लेना हैगा। ते अज दी वीडियो तुसी थंबनेल ते टाइटल तो पढ़ ही लिया होएगा कि किहदे ते होण वाली आ वीडियो, ते चैनल तो हैगा है जी प्रीतकाश व्लॉग्स, ते थंबनेल ते टाइटल दे विच लिखा होया करण ते जगप्रीत दे घर आईयां खुशियां, मतलब खुशियां उन्हां दे घर आईयां ने, ते कंटेंट ए लैंदे पए ने। चलो जी देखदे आं फिर की कहिंदे ने। हिपोक्रेसी की भी सीमा होती है।
ਕਹਿੰਦੇ ਖੁਸ਼ੀਆਂ ਕਿਸੇ ਦੇ ਘਰ ਆਈਆਂ ਤੇ ਕੰਟੈਂਟ ਇਹ ਕੱਢਦੇ ਪਏ ਆ। ਇਹਨਾਂ ਨੂੰ ਕੋਈ ਪੁੱਛੇ ਤੁਸੀਂ ਕਿੱਥੋਂ ਕਿੱਥੋਂ ਨਹੀਂ ਕੰਟੈਂਟ ਕੱਢਿਆ, ਰੋਡ ਤੇ ਯਾਰ ਕਿਸੇ ਦਾ ਐਕਸੀਡੈਂਟ ਹੋਇਆ ਹੁੰਦਾ ਆ, ਇਹ ਆਪਣੀ ਫੋਟੋ ਪਾ ਦਿੰਦੇ ਕਿ ਸਾਡਾ ਹੋ ਗਿਆ। ਹੋਰ ਕੋਈ ਹਸਪੀਟਲ 'ਚ ਪਿਆ ਹੁੰਦਾ ਹੈ ਤੇ ਇਹ ਆਪਣੀ ਫੋਟੋ ਉੱਪਰ ਲਾ ਦਿੰਦੇ ਕੱਟ ਕੇ ਕਿ ਸਾਡੇ ਨਾਲ ਏਦਾਂ ਹੋ ਗਿਆ। ਤੁਸੀਂ ਪਤਾ ਨਹੀਂ ਕਿੱਥੋਂ ਕਿੱਥੋਂ ਕੰਟੈਂਟ ਕੱਢਿਆ। ਗਾਈਜ਼, ਵੀਡੀਓ ਨੂੰ ਜ਼ਿਆਦਾ ਲੇਟ ਨਾ ਕਰਦੇ ਹੋਏ ਆਪਾਂ ਕਰਦੇ ਹਾਂ ਇਹਨਾਂ ਦੀ ਵੀਡੀਓ ਸਟਾਰਟ ਤੇ ਸੁਣਦੇ ਹਾਂ ਕੀ ਕਹਿੰਦੇ ਪਏ ਨੇ, ਕੀ ਚਵਲਾਂ ਮਾਰੀਆਂ ਨੇ ਝੁੱਡੂਆਂ ਨੇ ਇਸ ਵੀਡੀਓ ਦੇ ਵਿੱਚ। ਚਲੋ ਬੇਵਕੂਫ ਔਰਤ, ਤੁਸੀਂ ਵੀ ਉਸੇ ਕੈਟਾਗਰੀ 'ਚ ਆਉਂਦੇ ਜਿਹੜੀ 'ਚ ਉਹ ਆਉਂਦੇ ਆ। ਇਹ ਆਪਣੇ ਆਪ ਨੂੰ ਪਤਾ ਇਸ ਟਾਈਮ ਕਿੱਦਾਂ ਸਮਝਦੀ ਹੈ, ਕਹਿੰਦੀ ਕਿ ਮੇਰੇ ਤੋਂ ਉੱਪਰ ਕੋਈ ਨਹੀਂ ਹੈਗਾ, ਬਸ ਜੋ ਮੈਂ ਕਹਿੰਦੀ ਹਾਂ ਨਾ ਬਸ ਉਹ ਠੀਕ ਹੈ ਠੀਕ ਆ। ਯਾਰ ਮੈਂ ਤਾਂ ਹੈਰਾਨ ਇਹਨਾਂ ਦੇ ਜ਼ਮੀਰ 'ਤੇ, ਇਹਨਾਂ ਨੂੰ ਇੱਦਾਂ ਗੱਲ ਕਰਨ ਲੱਗੇ ਇੱਕ ਵਾਰ ਵੀ ਫੀਲ ਨਹੀਂ ਹੁੰਦਾ ਕਿ ਯਾਰ ਅਸੀਂ ਵੀ ਇੱਦਾਂ ਦੇ ਹੀ ਹਾਂ, ਅਸੀਂ ਵੀ ਆਹੀ ਕੁਛ ਕਰਦੇ ਰਹੇ ਹਾਂ, ਜਮਾਂ ਹੀ ਨਹੀਂ ਇਹਨਾਂ ਨੂੰ ਫੀਲ ਹੁੰਦਾ ਹੈਗਾ। ਵੀਡੀਓ ਨੂੰ ਕਰੀਏ ਸਟਾਰਟ, ਸੁਣੀਏ ਕੀ ਕਹਿੰਦੇ ਨੇ। ਇਹ ਖੋਤੀ ਦੀ ਬੱਚੀਏ, ਕਹਿੰਦੇ ਯੂਟਿਊਬ 'ਤੇ ਕੁੜੀ ਦੀ ਹੋਈ ਰੋਸਟਿੰਗ। ਓ ਹੋ ਹੋ ਹੋ, ਕਹਿੰਦੀ ਹਾਂ, ਕਹਿੰਦੀ ਕਹਿੰਦੀ ਇਹ ਨਾ ਟ੍ਰੈਂਡਿੰਗ ਚੱਲਦਾ ਪਿਆ, ਮੈਂ ਵੀ ਗੱਲ ਕਰ ਲਈ ਕਿਸੇ ਨਾਲ। ਕਹਿੰਦੀ ਕਹਿੰਦੀ ਮੇਰੀ ਸਹੇਲੀਆਂ ਨੇ ਗੱਲ ਕੀਤੀ, ਮੈਂ ਵੀ ਗੱਲ ਕਹਿੰਦਾ ਖੋਤੇ ਦੀ ਵਜ੍ਹਾ। ਕਰਨ ਕੀ ਕਹਿਣਾ ਚਾਹੇਂਗੇ ਇਹਦੇ ਬਾਰੇ, ਕਰਨ ਓਏ ਸੱਚੀ ਬੇੜਾ ਗਰਕ ਹੋਇਆ ਪਿਆ, ਸੌ ਵਾਲੀ ਗੱਲ ਆ। ਉਹਨੂੰ ਕਹਿੰਦਾ ਪਿਆ ਖੋਤੀ ਦੀ ਬੱਚੀ ਹੈ, ਤੇਰੀ ਮਾਂ ਨੂੰ ਗੱਲ ਕੱਢਦਾ ਪਿਆ ਉਹ ਪਾਗਲੇ। ਅੱਗੇ ਉਹਨੂੰ ਕੋਈ ਦਿੱਕਤ ਨੀ ਹੈਗਾ, ਮੇਰੀ ਮਾਂ ਨੂੰ ਕੱਢੋ ਭਾਵਾਂ ਮੇਰੇ ਭਰਾ ਨੂੰ ਕੱਢੋ ਭਾਵਾਂ ਮੇਰੇ ਪਿਓ ਨੂੰ ਕੱਢੋ, ਹੈ ਕੋਈ ਦਿੱਕਤ ਨੀ ਹੈਗੀ। ਅੱਗੇ ਉਹ ਪੂਰੀ ਫੀਲਿੰਗ ਲੈ ਗਈ, ਕਹਿੰਦੀ ਸਟਾਰ ਬੰਦਿਆਂ ਦੀ ਰੋਸਟਿੰਗ ਹੁੰਦੀ ਹੁੰਦੀ ਹੈ, ਕਿਹੜਾ ਪਾਗਲ ਆਖਦਾ, ਕਿਹੜਾ ਝੁੱਡੂ ਆਖਦਾ ਕਿ ਸਟਾਰ ਬੰਦਿਆਂ ਦੀ ਹੀ ਰੋਸਟਿੰਗ ਹੁੰਦੀ ਹੁੰਦੀ ਹੈ। ਆਹੋ ਨਹੀਂ ਯਕੀਨ ਹੈਗਾ ਤਾਂ ਬਾਵੇ ਹੁਣਾਂ ਨੂੰ ਪੁੱਛ ਲਓ ਇਹ ਕਿਹੜਾ ਸਟਾਰ ਆ, ਇਹਨਾਂ ਦੀ ਸਭ ਤੋਂ ਵੱਧ ਰੋਸਟਿੰਗ ਹੋਈ ਆ। ਇੰਨਾ ਕੋਈ ਰੋਸਟ ਨਹੀਂ ਹੋਇਆ ਹੋਣਾ ਪੰਜਾਬ ਦੇ ਵਿੱਚ ਜਿੰਨਾ ਇਹ ਰੋਸਟ ਹੋਏ ਆ, ਪਰ ਸਟਾਰ ਥੋੜੀ ਆ ਇਹ, ਆਪਣੇ ਮੂੰਹ ਹੀ ਕਹਿੰਦੀ ਆ ਇਹ। ਇਹ ਵਹਿਮ ਚ ਨਾ ਤੁਰੀ ਫਿਰੀ ਬੀਬਾ, ਵਹਿਮ ਆ ਤੈਨੂੰ ਬਹੁਤ ਵੱਡਾ, ਗਾਂ ਸੁਣੀਏ ਕੀ ਕਹਿੰਦੇ ਆ। ਆਪਣੀ ਇਹ ਜਨਾਨੀ ਬੁਲਾਈ, ਵੈਸੇ ਬੰਦਾ ਦੋ ਜਨਾਨੀ ਇਹ ਆ। ਹਾਂ ਜਨਾਨੀ ਜੀ, ਕੀ ਇਹਨਾਂ ਦੀ ਰੋਸਟਿੰਗ ਦੱਸੀ ਮਾੜੀ ਜੀ, ਕਿੱਦਾਂ ਹੋਈ? ਚੱਲ ਉਹਦਾ ਵਧੀਆ ਗੱਲ, ਮੋਮ ਸਿਖਾ ਲਿਆ ਕਰੋ, ਉਹਨਾਂ ਨੇ ਰੋਟੀ ਨਾ ਖਾਇਆ ਕਰੋ ਇਹਦੀ। ਲੇਕਿਨ ਕੀ ਕਹਿੰਦੀ ਵੈ, ਗੱਲ ਕੀ ਕਹਿੰਦਾ ਇਹ ਅਦਰ ਵੇ ਇਹਨੇ ਗੱਲ। ਉਹ ਕਹਿੰਦਾ ਪਿਆ ਕਿ ਉਹ ਜਨਾਨੀ ਹੈ ਤੇ ਤੂੰ ਬੰਦਾ ਵਾ, ਗੱਲ ਵੀ ਸਹੀ ਆ। ਉਹਦੀ ਜਨਾਨੀ ਦੀ ਇੱਡੀ ਬੇਇੱਜ਼ਤੀ ਕਰਦਾ ਪਿਆ ਹੈ ਇਹ ਆਕਾਸ਼, ਤੇ ਉਹਨੂੰ ਕੋਈ ਦਿੱਕਤ ਨਹੀਂ ਹੈਗੀ, ਉਹ ਆਰਾਮ ਨਾਲ ਆਪਣਾ ਮੋਮੋਸ ਇੰਜੋਏ ਕਰਨ ਤੇ ਆ ਵੀ ਹਾਂ ਆਰਡਰ ਦੇ ਦਈਏ ਫਟਾਫਟ, ਮੋਮੋਸ ਆਏ ਤੇ ਆਪਾਂ ਇੰਜੋਏ ਕਰੀਏ ਖਾਈਏ ਪੀਏ। ਯਾਰ ਆਹ ਗੱਲ ਵੀ ਸੇਮ ਤੁਹਾਡੇ ਤੇ ਲਾਗੂ ਹੁੰਦੀ ਆ, ਤੇਰਾ ਘਰ ਵਾਲਾ ਤੇਰੀ ਇੰਨੀ ਬੇਇੱਜ਼ਤੀ ਕਰਵਾਉਂਦਾ ਆ, ਉਹਨੂੰ ਕਿਹੜਾ ਫੀਲ ਹੁੰਦਾ ਹੈ ਕਿ ਮੇਰੀ ਜਨਾਨੀ ਨੂੰ ਲੋਕ ਇੰਨੀਆਂ ਗਾਲਾਂ ਕੱਢਦੇ, ਇੰਨੀ ਬੇਇੱਜ਼ਤੀ ਕਰਦੇ ਆ, ਉਹ ਵੀ ਆਰਾਮ ਨਾਲ ਆਪਣਾ ਇੰਜੋਏ ਕਰਦਾ, ਵਲੌਗ ਬਣਾਉਂਦਾ ਆ, ਰੋਟੀ ਪਾਣੀ ਤੁਸੀਂ ਖਾਂਦੇ ਆ, ਇੰਜੋਏ ਕਰਦੇ ਆ ਪੂਰਾ। ਨਾਲੇ ਅੱਗੇ ਉਹ ਦੇਖ ਲਓ ਮੱਤਾਂ ਕੀ ਦੇ ਰਿਹਾ ਹੈ, ਕਹਿੰਦਾ ਆਕਾਸ਼ ਕਹਿੰਦਾ ਕਿ ਰੋਟੀ ਨਾ ਖਾਇਆ ਕਰੋ, ਆਹ ਮੋਮੋਸ ਖਾਇਆ ਕਰੋ, ਆਪ ਤਾਂ ਤੁਸੀਂ ਖੇਸਵਾ ਖਾਣਾ ਹੈ, ਦੂਜੇ ਨੂੰ ਵੀ ਇਹੀ ਕਹਿੰਦੇ ਇਹੀ ਖੇਸਵਾ ਖਾਇਆ ਕਰੋ, ਕਿਉਂ ਪਾਗਲ। ਆਪ ਤਾਂ ਤੁਸੀਂ ਕਿਤੇ ਬਹੁਤ ਡਾਇਟ ਪਲਾਨ ਬਣਾਇਆ ਵੀ ਹਾਂ ਅਸੀਂ ਆਹੀ ਫੋਲੋ ਕਰਦੇ ਹਾਂ, ਅਸੀਂ ਤਾਂ ਬਹੁਤ ਹੈਲਦੀ ਖਾਂਦੇ ਹਾਂ, ਆਪ ਵੀ ਤੁਸੀਂ ਸਾਰਾ ਦਿਨ ਹਾਈ ਕੁਛ ਕਰਦੇ ਹਾਂ। ਯਾਰ ਕੋਈ ਉਹ ਵਾਲੀ ਗੱਲ ਕਹੋ ਜਿਹੜੀ ਤੁਸੀਂ ਨਹੀਂ ਕਰਦੇ, ਜੋ ਤੁਸੀਂ ਆਪ ਕਰਦੇ ਹੋ ਉਹੀ ਸੇਮ ਤੁਸੀਂ ਉਹਨਾਂ 'ਤੇ ਟੋਕਾ ਟਕਾਈ ਕਰੀ ਜਾਂਦੇ ਆ। ਕੋਈ ਨਵੀਂ ਗੱਲ ਕਹਿ ਜਿਹੜੀ ਤੁਹਾਡੇ 'ਤੇ ਨਹੀਂ ਲਾਗੂ ਹੁੰਦੀ। ਜੋ ਮਰਜ਼ੀ ਚੱਕ ਲਈ, ਬਸ ਇੱਕ ਮਿੰਟ, ਜੋ ਮਰਜ਼ੀ ਫੋਮਸ ਫੜ ਫੋਮ, ਉਹ ਵੇ ਭੁੱਖੜ, ਉਹ ਸਭ ਤੋਂ ਪਹਿਲਾਂ ਉਹ ਗਈ ਭੁੱਖੜ ਪਹਿਲਾਂ। ਉਹ ਆ ਦੇਖੋ ਗਾਇਸ, ਜਿੱਡੀ ਕਾਪ ਆ, ਡੰਡੇ ਡੁੰਡੇ ਨੀ ਤੂੰ ਚੱਕ ਆਉਣੇ, ਇਹ ਵੇਲਣਾ ਚੱਕ ਲੈ, ਉਹ ਵੀ ਵੱਡੀ ਗੱਲ ਆ, ਉਹੀ ਕੁਛ ਖਾਧਾ ਪੀਤਾ ਹੁੰਦਾ, ਚੱਜ ਦਾ ਲੱਗਿਆ ਤਾਂ ਹੁੰਦਾ, ਆ ਦੇਖ ਲਓ ਕਿੱਡੀ ਹੈਗੀ ਆ ਮੇਰੀ ਗੱਡੀ। ਯਾਰ ਕੀ ਕਿਹਾ ਨੇ, ਨੀਚੇ ਵਾਲੀ ਕਾਸਟ ਵਾਲੀ, ਉਹ ਯਾਰ ਆਹ ਕੀ ਹੋ ਗਿਆ ਹੈ ਨਾ, ਏਦਾਂ ਰੋਸਟਿੰਗ ਹੁੰਦੀ ਹੁੰਦੀ ਹੈ, ਕਿਸੇ ਦਾ ਏਦਾਂ ਮਜ਼ਾਕ ਉਡਾਈ ਦਾ ਹੁੰਦਾ ਆ, ਆਹ ਤਾਂ ਤੇਰੀ ਕੋਈ ਪਰਸਨਲ ਖੁੰਦਕ ਲੱਗਦੀ ਉਹਨਾਂ ਦੇ ਨਾਲ। ਅਤੇ ਦੂਜੀ ਗੱਲ, ਕਦੇ ਵੀ ਕਿਸੇ ਦਾ ਰੰਗ ਦਾ, ਕਿਸੇ ਦੀ ਹਾਈਟ ਦਾ, ਕਿਸੇ ਦੇ ਨੈਣ ਨਕਸ਼ਾਂ ਦਾ, ਕਿਸੇ ਦੇ ਵਾਲਾਂ ਦਾ ਕਦੀ ਮਜ਼ਾਕ ਨਹੀਂ ਉਡਾਈ ਦਾ, ਕਿਉਂਕਿ ਇਹ ਆਪਣੇ ਹੱਥ 'ਚ ਨਹੀਂ ਹੈਗੀਆਂ ਇੰਨੀਆਂ ਚੀਜ਼ਾਂ, ਹੈ ਨਾ, ਇਹ ਪਰਮਾਤਮਾ ਵੱਲੋਂ ਆ, ਜੋ ਮਿਲ ਗਿਆ ਮਿਲ ਗਿਆ। ਆ ਲਈ ਆ, ਉਹ ਤਾਂ ਨਹੀਂ, ਉਹ ਤਾਂ ਕਰਨ ਦੀ ਆ ਟੈਂਪੋ, ਆ ਜੱਟ ਦੀ ਰਾਣੀ ਸੁੰਦਰਾ। ਲਓ ਜੀ ਗਾਈਸ, ਆਪਾਂ ਖਾਣ ਲੱਗੇ ਹੁਣ ਮੋਮਸ, ਤੁਹਾਨੂੰ ਦੱਸਦੇ ਆ ਫਿਰ ਮੋਮਸ। ਟੈਂਪੂ ਨੀ ਸੀਗਾ, ਉਹ ਈ ਰਿਕਸ਼ਾ ਸੀਗਾ, ਉਹ ਈ ਰਿਕਸ਼ਾ ਕਹਿ ਸਕਦਾ ਸੀ, ਬਟ ਉਹਨੂੰ ਪਤਾ ਨਾ ਕਿ ਹਾਂ ਬੇਇੱਜ਼ਤੀ ਕਰਨੀ ਆ, ਜੇ ਤੁਹਾਡੇ ਨਾਲ ਤੁਹਾਡੀ ਇੱਜ਼ਤ ਨਹੀਂ ਕਰਦੇ, ਤੁਸੀਂ ਕਿੱਦਾਂ ਸੋਚਦੇ ਆ ਕਿ ਕੋਈ ਹੋਰ ਤੁਹਾਡੀ ਇੱਜ਼ਤ ਕਰੂਗਾ।
यार हुण मैं तेरी हर गल तो बाद इदां कही जावां सेम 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 तो काफ़ी है मैनू लगता, पर फिर भी यार तुसी वो गल करो है ना जिहड़ी तुसी आप नहीं करदे। तुसी आप भी सारा हाई कुछ करदे, बाबा तेरी इज्जत करदा, तू बाबे दी इज्जत करदी नहीं, फिर बाकी तो तुसी किद्दां लैक्चर दिंदे आ भी हाँ इज्जत करिया करो एक दूजे की, किद्दां यार तुसी कर लैंदे ये चीज़ां। ਦੇ ਗਰੀਬ ਦੇ ਮੋਟਰਸਾਈਕਲਾਂ ਦੀ ਲਾਈਟ ਨਹੀਂ ਹੈਗੀ, ਕਹਿੰਦਾ ਪਿੱਛੇ ਪਿੱਛੇ ਰੱਖੀ ਲਾਈਟ ਹੈ ਨਹੀਂ ਮੋਟਰਸਾਈਕਲ। ਇਹਦੇ ਵਿੱਚ YouTube ਤੇ ਕੀ ਦੱਸਣ ਦੀ ਲੋੜ ਹੈ ਕਿ ਹਾਂ ਵਿਚਾਰੇ ਗਰੀਬਾਂ ਦੇ ਮੋਟਰਸਾਈਕਲ ਦੀ ਲਾਈਟ ਨਹੀਂ ਹੈਗੀ, ਹੈ ਤੂੰ ਉਹਨਾਂ ਦੀ ਮਤਲਬ ਅੱਜ ਪੂਰੀ ਬੇਇੱਜ਼ਤੀ ਕਰਾਣੀ ਆਇਆ ਆ, ਇਹ ਦੱਸ ਮੈਨੂੰ YouTube ਤੇ। ਬੰਦੇ ਨੂੰ ਘੱਟੋ ਘੱਟ ਸ਼ਰਮ ਹੁੰਦੀ ਹੈ ਵੀ ਹਾਂ ਆਪਣੇ ਨਾਲ ਦੇ ਦੀ ਇੱਜ਼ਤ ਕਰਨੀ ਆ, ਹੈ ਕੋਈ ਚੱਜ ਨਾਲ ਉਹਦੀ ਵਾਈਫ ਵੀ ਉਹਦੇ ਨਾਲ, ਪਰ ਵਾਈਫ ਨੂੰ ਤਾਂ ਆਪ ਨਹੀਂ ਉਹਦੀ ਇੱਜ਼ਤ ਕਰਨੀ ਆਉਂਦੀ ਹੈਗੀ। ਚੁੰਨੀ ਦੇਖੋ ਕਿੱਦਾਂ ਲੈ ਕੇ ਬੈਠੀ ਆ, ਪੂਰੀ ਗਾਰਡਨ ਲਾ ਕੇ, ਮਾਤਾ ਬੰਦਾ ਦੇਖ ਲੈਂਦਾ ਕਿ ਹਾਂ ਦੂਜੇ ਦਾ ਘਰ ਵਾਲਾ ਨਾਲ ਆਇਆ, ਮਤਲਬ ਥੱਲੇ ਨੂੰ ਕਰਨਾ ਨਾ ਜੀ। ਪਰ ਕਿੱਥੇ ਸਾਨੂੰ ਇਹ ਚੀਜ਼ਾਂ ਦੀ ਅਕਲ ਹੈ ਹੀ ਨਹੀਂ ਆ, ਇੰਨੀ ਅਕਲ ਹੁੰਦੀ ਇੱਥੇ ਤੁਰੀਆਂ ਫਿਰਦੀਆਂ। ਸਹੀ ਗੱਲ ਆ, ਜੇ ਇੰਨੀ ਅਕਲ ਹੁੰਦੀ ਫਿਰ ਇੱਥੇ ਥੋੜ੍ਹੀ ਤੁਰੀਆਂ ਫਿਰਨਾ ਸੀ, ਫਿਰ ਇਹਨਾਂ ਨੇ ਉਹ ਪੋਸਟ 'ਤੇ ਬੈਠੀਆਂ ਹੋਣਾ ਸੀ ਜਿੱਥੇ ਬਾਵੀ ਬੈਠੀ ਆ। ਯਾਰ ਕੀ ਗੱਲਾਂ ਇਹ, ਚੁੰਨੀ ਗਾਲਣਾ ਲਾਈ ਉਹਦੀ ਮਰਜ਼ੀ, ਉਹ ਗਾਲਣਾ ਲਾਵੇ ਭਾਵੇਂ ਲੈ ਕੇ ਨਾ ਆਉਂਦੀ ਚੁੰਨੀ, ਤੈਨੂੰ ਕੀ ਆ, ਤੂੰ ਤਾਂ ਜਿੱਦਾਂ ਬਹੁਤ ਚੁੰਨੀ ਲੈ ਕੇ ਫੁਲਕਾਰੀ ਲੈ ਕੇ ਬੈਠੀ ਹੁੰਦੀ ਹੈ ਸਿਰ ਦੇ ਉੱਪਰ। ਆਪ ਤੁਸੀਂ ਕੀ ਕਰਦੇ ਆ, ਦੂਜਿਆਂ ਨੂੰ ਤੁਸੀਂ ਕੀ ਕਹਿੰਦੇ ਆ? ਹੁਣ ਇੱਕ ਮਿੰਟ ਹੈ, ਇੱਦਾਂ ਨਹੀਂ ਸਵਾਦ ਲੱਗਦੇ ਹੀ ਰਹਿੰਦੇ ਆ, ਇਹਨਾਂ ਨੂੰ ਕੁਝ ਖਾ ਦੋ। ਹਾਂ ਹੁਣ ਕਰੀ ਤੇਰੀ ਗੱਲ ਸੁਣ। ਹਾਂ ਹਾਂ ਉਹ ਬੇਟੇ ਮੂੰਹ ਜੀ ਕਰਤੀ ਇਹਨੇ, ਸ਼ੋਰਟ ਦੇਖੋ ਕਿੱਦਾਂ ਲੈ ਰਿਹਾ ਉਹ, ਤੇ ਉਹਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ, ਉਹ ਵੀ ਆਰਾਮ ਨਾਲ ਕੰਟੈਂਟ ਦੇ ਰਹੀ ਆ। ਮਤਲਬ ਬਾਜ਼ਾਰ ਚ ਤਾਂ ਫਿਰ ਵੀ ਨਾਲ ਚੱਲ ਲਾ ਕੇ ਲੈ ਹੀ ਗਈ ਸੀਗੀ, ਇੱਥੇ ਤਾਂ ਇਹਨੇ ਪੂਰੀ ਲਾਤੀ ਹੈ ਚੁੱਕ ਕੇ ਚੁੰਨੀ ਪਰੇ। ਕਹਿੰਦੀ ਅਸੀਂ ਕੀ ਕਰਨਾ, ਦੇਖ ਲੈ ਜਿਹੜਾ ਦੇਖੀ ਜਾਵੇ, ਉਹਦੀਆਂ ਨਜ਼ਰਾਂ ਮਾੜੀਆਂ ਨੇ, ਅਸੀਂ ਆਰਾਮ ਨਾਲ ਕੰਟੈਂਟ ਦੇ ਰਹੇ ਆ ਬਸ। ਓ ਬੀਬੀ ਤੇਰਾ ਸੱਚੀ ਕੋਈ ਤੋੜ ਨਹੀਂ। ਉਹ ਚਾਰੇ ਤਾਂ ਹੈਗੇ ਦਿਮਾਗ ਤੋਂ ਪੈਦਲ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਤੁਸੀਂ ਵੀ ਘੱਟ ਨਹੀਂ ਹੈਗੇ ਯਾਰ। ਤੁਸੀਂ ਇੱਦਾਂ ਦੀਆਂ ਚੀਜ਼ਾਂ ਨੋਟ ਕਰਦੇ ਆ, ਫਿਰ ਤੁਸੀਂ ਆਪਣੀ ਵੀਡੀਓ ਕਹਿੰਦੇ ਨਹੀਂ ਦੇਖਦੇ ਹੈਗੇ, ਉਹਦੇ 'ਚ ਤੁਸੀਂ ਕਿੰਨਾ ਗੰਦ ਪਾਉਂਦੇ ਆ। ਆਪਣੀ ਵੀਡੀਓ ਮਾੜੀ ਜਿਹੀ ਚੈੱਕ ਕਰੋ। ਆਈ ਕਮਿਟ ਆਪ ਤੂੰ ਕਿਤੇ ਚੁੰਨੀ ਲੈ ਕੇ ਲੰਮੀ ਪਈ ਆ, ਕੋਈ ਕੱਪੜਾ ਲੈ ਕੇ ਲੰਮੀ ਪਈ ਆ, ਆਪ ਵੀ ਤਾਂ ਤੂੰ ਏਦੇ ਲੰਮੀ ਪਈ ਆ, ਤੂੰ ਵੀ ਤਾਂ ਕੰਟੈਂਟ ਦਿੰਦੀ ਪਈ ਆ ਲੋਕਾਂ ਨੂੰ। ਕਿੱਦਾਂ ਯਾਰ ਤੁਸੀਂ ਦੂਜੇ ਨੂੰ ਕਹਿ ਦਿੰਦੇ ਆਪਣੇ, ਤੁਹਾਨੂੰ ਗਲਤੀਆਂ ਨਹੀਂ ਦੱਸਦੀਆਂ ਹੈਗੀਆਂ, ਜਦ ਤੁਹਾਨੂੰ ਪਤਾ ਆ ਚੀਜ਼ਾਂ ਨੋਟ ਕਰੀ ਦੀਆਂ ਆ, ਫਿਰ ਤੁਸੀਂ ਆਪਣੀ ਵੀਡੀਓ 'ਚ ਕਿਉਂ ਨਹੀਂ ਕਰਦੇ? ਤੁਸੀਂ ਜਾਣ ਕੇ ਕਰਦੇ ਆ ਨਾ ਇੱਦਾਂ, ਤਾਂ ਕਿ ਲੋਕੀ ਦੇਖਣ ਤੁਹਾਨੂੰ। ਹਾਂਜੀ ਹਾਂਜੀ ਦੱਸੋ। ਹਾਂ ਬੋਲੋ। ਮੈਂ ਕਿਹਾ ਤੁਸੀਂ ਕਹਿੰਦੇ ਆ ਆਪਾਂ ਲੈਣਾ ਹਨਾ ਉਹ। ਹਾਂ ਹਾਂ ਚੈੱਕ ਕਰੋ ਸ਼ੋਟ, ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਆ। ਉਹਨੇ ਰੀਤ ਨੂੰ ਫਿਰ ਵੀ ਅਕਲ ਆ, ਚੱਲ ਉਹਨੇ ਚੱਕ ਕੇ ਉਹਦੇ ਚੁੰਨੀ ਸਿੱਟੀ ਕਿ ਹਾਂ ਚੱਲ ਚੱਕ ਕੇ ਚੁੰਨੀ ਲੈ ਲਾ, ਪਰ ਉਹਨੇ ਚੱਕ ਕੇ ਚੁੰਨੀ ਫੇਰ ਸਾਈਡ ਤੇ ਸਿੱਟੀ। ਕਿਉਂ? ਉਹਨੇ ਤਾਂ ਲੋਕਾਂ ਦੇ ਘਰ ਵਾਲਿਆਂ ਨੂੰ ਦਿਖਾਉਣੀ ਹੈ ਨਾ ਪੂਰੀ ਆਪਣੀ ਜਲੀਲ ਹਰਕਤ। ਹਾਏ ਹਾਏ ਇਹਦਾ ਤਾਂ ਸੱਚੀ ਬੇੜਾ ਗਰਕ ਆ। ਤੈਨੂੰ ਕਿੱਦਾਂ ਪਤਾ ਹੈ ਕਿ ਉਹ ਲੋਕਾਂ ਦੇ ਘਰ ਵਾਲਿਆਂ ਨੂੰ ਦਿਖਾਉਣਾ ਚਾਹੁੰਦੀ ਆ? ਅਤੇ ਨਾਲੇ ਦੂਜੀ ਗੱਲ, ਜੇ ਉਹ ਇੰਨੇ ਹੀ ਨੀਚ ਆ, ਮਤਲਬ ਇੰਨੀ ਜਲੀਲ ਹਰਕਤਾਂ ਕਰਦੇ ਆ, ਫਿਰ ਤੁਸੀਂ ਉਹਨਾਂ ਨੂੰ ਆਪਣੇ ਘਰੇ ਕਾਹਤੇ ਬੁਲਾਉਂਦੇ ਆ? ਦੇਖ ਲਾ ਮਿਸਿਸ ਬਾਬਾ ਤੂੰ ਆਪਣਾ ਹਾਲ, ਤੂੰ ਉਹਨਾਂ ਤੋਂ ਗਿਫਟ ਤਾਂ ਫੜ ਲਿਆ, ਤੂੰ ਉਹਨਾਂ ਨੂੰ ਹਜੇ ਤੱਕ ਥੈਂਕ ਯੂ ਵੀ ਨਹੀਂ ਕਿਹਾ ਠੀਕ ਤਰ੍ਹਾਂ ਵੀ, ਹਾਂਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਹੈ ਨਾ ਗਿਫਟ ਲੈ ਕੇ ਆਉਣ ਲਈ। ਕੁਛ ਨਹੀਂ ਆ, ਬਸ ਆਰਾਮ ਨਾਲ ਗਿਫਟ ਫੜ ਕੇ ਬਹਿ ਗਈ ਆ, ਅਤੇ ਉੱਪਰੋਂ ਤੁਸੀਂ ਉਹਨਾਂ ਨੂੰ ਆਪਣੇ ਬਰਥਡੇ 'ਤੇ ਬੁਲਾਇਆ, ਫਿਰ ਤੂੰ ਹਜੇ ਪਹਿਲਾਂ ਕਹਿ ਕੇ ਹਟੀ ਆ ਕਿ ਜੇ ਨਾਲ ਦੇ ਤੁਹਾਡੀ ਰਿਸਪੈਕਟ ਨਹੀਂ ਕਰਦੇ ਹੋਰ ਕੌਣ ਕਰੂਗਾ, ਤੁਸੀਂ ਵੀ ਇਹਨਾਂ ਦੇ ਨਾਲ ਦੇ ਹੀ ਸੀ, ਅਤੇ ਤੂੰ ਇਹਨਾਂ ਨੂੰ ਰੋਸਟ ਕਰਨ ਲੱਗ ਗਈ ਚੱਕ ਕੇ। ਇਹਦੀ ਵਰਗੀ ਪਾਗਲ ਕਮਲੀ ਮੈਂ ਕਦੀ ਨਹੀਂ ਜ਼ਿੰਦਗੀ 'ਚ ਦੇਖੀ ਜਿਹਨੂੰ ਆਪਣੀ ਇੱਜ਼ਤ ਦਾ ਹੀ ਨਹੀਂ ਹੈਗਾ। ਓਏ ਰੱਬਾ। ਹਾਂਜੀ ਤੈਨੂੰ ਪਤਾ ਆਪਾਂ ਰੈਂਟ 'ਤੇ ਰਹਿੰਦੇ ਹੁੰਦਾ, ਆਪਣੇ ਘਰ ਤਾਂ ਹੈਗੀ ਆ। ਖਵਾਵਾਂ ਸਲੇਟੀਆਂ? ਮੈਂ ਤੁਹਾਡੀ ਆਂਟੀ ਕੀਤੀ ਆ, ਲੱਭਣ ਨਹੀਂ ਸੀ।
ਆਥੀ ਕੀ ਫੜਿਆ ਪਹਿਲਾਂ ਉਹ ਦੱਸ ਗਜਰੀ ਐਨਕ ਆਰੇ ਕਾਲੀ ਡੀਟੂ ਹੈਗੀ ਹੈ ਨਾ ਕਿ ਘਰ ਹੁੰਦੇ ਹੋਏ ਵੀ ਰੈਂਟ ਤੇ ਰਹਿੰਦੀ ਪਈ ਹੈ ਐਡਾ ਕਿਹੜਾ ਪਾਗਲ ਆ ਕਿਹੜਾ ਚਵਲ ਆ ਜਿਹੜਾ ਵੀ ਹਾਂ ਘਰ ਹੈਗੇ ਤੇ ਰੈਂਟ ਤੇ ਰਹਿ ਰਿਹਾ ਹੈ ਕਿੱਡਾ ਬੇਵਕੂਫ ਸਮਝਦੀ ਤੂੰ ਜਨਤਾ ਨੂੰ ਪਾਗਲ ਨਹੀਂ ਹੈਗੀ ਦੁਨੀਆ ਸਭ ਨੂੰ ਪਤਾ ਰੈਂਟ ਤੇ ਰਹਿੰਦੇ ਘਰ ਨਹੀਂ ਹੈਗਾ ਤੂੰ ਤੇ ਬਾਬਾ ਹੈਗੀ ਸੀ ਇਹ ਪਾਗਲ ਯਾਰ ਤੁਹਾਡੇ ਆਪਣੇ ਘਰ ਆ ਤੇਰੇ ਵੀ ਮਾਂ ਪਿਓ ਦਾ ਆਪਣਾ ਘਰ ਆ ਉਹਦੇ ਵੀ ਮਾਂ ਪਿਓ ਦਾ ਘਰ ਸੀਗਾ ਪਰ ਤੁਸੀਂ ਫਿਰ ਵੀ ਰੈਂਟ ਤੇ ਰਹਿੰਦੇ ਸੀਗੇ ਦੋਵੇਂ ਜੀ ਐਦਾਂ ਕਾਤੇ ਮੈਂ ਨਹੀਂ ਕਹਿੰਦੀ ਕਿ ਰੈਂਟ ਤੇ ਰਹਿਣ ਵਾਲੇ ਮਾੜੇ ਹੁੰਦੇ ਆ ਬਟ ਹਾਂ ਐਕਸੈਪਟ ਕਰਨਾ ਆਉਣਾ ਚਾਹੀਦਾ ਸਾਡੇ ਕੋਲ ਵੀ ਨਹੀਂ ਸੀਗਾ ਘਰ ਅਸੀਂ ਵੀ ਰੈਂਟ ਤੇ ਰਹਿ ਕੇ ਆਏ ਆ 6-7 ਮਹੀਨੇ ਅਸੀਂ ਵੀ ਹੌਲੀ ਹੌਲੀ ਬਣਾਇਆ ਆ ਹੱਦ ਹੋ ਗਈ ਯਾਰ ਉੱਤੋਂ ਇੱਦਾਂ ਕਰਕੇ ਬੈਠੀ ਆ ਚੁੰਨੀ ਲੈ ਲੈ ਤੂੰ ਐਡੀ ਕਿਹੜੀ ਅੱਗ ਲੱਗੀ ਐ ਕਰਕੇ ਕੁੜੀ ਬਣ ਕੇ ਬੈਠਣਾ ਮਨਜ਼ੂਰ ਆ ਪਰ ਆਪਾਂ ਚੁੰਨੀ ਨਹੀਂ ਲੈਣੀ ਕਿਹੜਾ ਤੈਨੂੰ ਯਾਰ ਉਹ ਹੋ ਜੂਗਾ ਘਾਟਾ ਪੈ ਜੂਗਾ ਤੇਰੀ ਇੱਜ਼ਤ ਦੇ ਵਿੱਚ ਜੇ ਤੂੰ ਚੁੰਨੀ ਲੈ ਲੇਂਗੀ ਇੱਦਾਂ ਕਰਨ ਨਾਲ ਤਾਂ ਠੀਕ ਹੀ ਹੈ ਨਾ ਘੱਟੋ ਘੱਟ ਬਾਹਾਂ ਆਪਣੀ ਥਾਂ ਤੇ ਰਹਿਣਗੀਆਂ ਰਿਲੀਫ ਮਿਲੂਗਾ ਬਾਹਾਂ ਨੂੰ ਵੀ ਮੇਰਾ ਸੱਚੀ ਜੀ ਨਹੀਂ ਕਰਦਾ ਪਿਆ ਅੱਗੇ ਵੀਡੀਓ ਦੇਖਣ ਨੂੰ ਹਲੇ ਬਹੁਤ ਪਈ ਆ ਲੰਬੀ ਇਹਦੀ ਵੀਡੀਓ ਸਿਰਫ 3 ਮਿੰਟ ਦੀ ਹੋਈ ਆ ਮੇਰੇ ਹਿਸਾਬ ਨਾਲ ਵੈਸੇ ਤਾਂ ਚਾਰੇ ਵੀ ਇੰਨੇ ਕਮਲੇ ਆ ਨਾ ਉਹਨਾਂ ਦੀ ਗੱਲ ਤਾਂ ਬੰਦਾ ਕਰੇ ਹੀ ਨਾ ਹਜੇ ਮੈਂ ਪਿਛਲੀ ਵੀਡੀਓ ਉਹਨਾਂ 'ਤੇ ਬਣਾਈ ਸੀਗੀ ਪਰ ਆਹ ਬਾਵੇ ਹੁਣੀ ਵੀ ਯਾਰ ਤੁਸੀਂ ਬੜੇ ਮਤਲਬੀ ਆ ਤੁਸੀਂ ਵਿਊਆਂ ਦੇ ਪਿੱਛੇ ਉਹਨਾਂ ਬੰਦਿਆਂ ਨੂੰ ਰੋਸਟ ਕਰਨ ਲੱਗੇ ਜਿਨ੍ਹਾਂ ਨਾਲ ਤੁਹਾਡੀ ਬਣਦੀ ਆ ਜਿਹੜੇ ਤੁਹਾਡੇ ਘਰ ਆਉਂਦੇ ਆ ਤੁਸੀਂ ਉਹਨਾਂ ਨੂੰ ਆਪਣੇ ਬਰਥਡੇ 'ਤੇ ਸੱਦਿਆ ਉਹਨਾਂ ਨਾਲ ਵੀਡੀਓ ਬਣਾਈਆਂ ਉਹਨਾਂ ਤੋਂ ਗਿਫਟ ਵੀ ਲਏ ਫਿਰ ਥੈਂਕ ਯੂ ਵੀ ਨਹੀਂ ਕਿਹਾ ਇੱਦਾਂ ਦੇ ਬੰਦਿਆਂ 'ਤੇ ਤੁਸੀਂ ਰੋਸਟ ਕਰਦੇ ਆ ਹੈ ਦੱਸੋ ਕੋਈ ਹੋਰ ਬੰਦਾ ਨਹੀਂ ਤੁਹਾਨੂੰ ਮਿਲਿਆ ਹੈਗਾ ਯਾਰ ਮੈਂ ਸੱਚੀ ਕਹਾਂ ਜਿਹੜੇ ਵਲੋਗਰ ਆ ਨਾ ਇਹਨਾਂ 'ਤੇ ਬੰਦਾ ਕਦੀ ਯਕੀਨ ਨਾ ਕਰੇ ਇਹ ਵਿਊਆਂ ਦੇ ਪਿੱਛੇ ਨਾ ਕਿਸੇ ਵੀ ਬੰਦੇ ਨੂੰ ਕੁਛ ਵੀ ਕਰ ਸਕਦੇ ਆਪਣੀ ਫੈਮਿਲੀ ਦੇ ਸਕੇ ਨਹੀਂ ਇਹ ਤਾਂ ਆਪਣੇ ਘਰ ਵਾਲੇ ਦੇ ਘਰ ਵਾਲੀ ਦੇ ਸਕੇ ਨਹੀਂ ਹੈਗੇ ਇਹ ਹੋਰ ਬੰਦਾ ਇਹਨਾਂ ਤੋਂ ਕਿਆ ਹੀ ਉਮੀਦ ਕਰੇ ਹੱਥ ਦਿਖਾ ਪਹਿਲਾਂ ਕੱਜ ਨਹੀਂ ਜੇ ਸਲੇਟੀ ਖਾਦੀ ਰਿਹਾ ਤੂੰ ਦੇਖ ਲੈ ਕੱਜ ਨਹੀਂ ਹੱਥ ਦਿਖਾ ਲੋ ਜੀ ਹੁਣ ਕੁਛ ਬੋਲੂੰਗੀ ਵੀ ਕਹਿੰਦੇ ਤੇਰਾ ਮੂੰਹ ਦੇਖੀ ਜਾਈਏ ਹਾਈ ਐਡੀਟਿੰਗ ਹਜੇ ਵੀ ਨਹੀਂ ਆਈ ਹੈਗੀ ਇਹਨਾਂ ਨੂੰ ਇਹ ਕਹਿੰਦੀ ਪਈ ਆ ਉਹ ਤਾਂ ਚੱਲ ਚੁੰਨੀ ਨਾਲ ਲੈ ਕੇ ਆਪਣਾ ਜਲੂਸ ਕਢਾਉਂਦੀ ਪਈ ਆ ਮੈਂ ਵੀ ਥੋੜਾ ਜਿਹਾ ਜਲੂਸ ਕਿਉਂ ਨਾ ਕਢਾ ਲਵਾਂ ਐਨ ਕਹੀਆਂ ਲਾ ਕੇ ਚਲੋ ਜੀ ਲੱਗਦੀ ਪਈ ਆ ਹੁਣੀ ਆਪਰੇਸ਼ਨ ਹੋ ਗਿਆ ਹੈ ਅੱਖਾਂ ਦਾ ਹਾਂ ਦੇਖ ਕੇ ਵੀ ਪਤਾ ਲੱਗ ਰਿਹਾ ਕੋਈ ਗੱਲ ਨਹੀਂ ਬਣੀ ਮਿਸਿਸ ਬਾਬਾ ਕੋਈ ਗੱਲ ਨਹੀਂ ਬਣੀ ਹੁਣ ਇਹ ਜੋ ਕਹਿੰਦਾ ਪੁਰਾਣਾ ਹੋ ਗਿਆ ਨਾ ਨਾ ਇਹ ਕੋਈ ਕਿਸੇ ਨੂੰ ਸੁਣਾਉਂਦਾ ਆ ਤੇ ਨਾ ਕੋਈ ਸੁਣਦਾ ਆ ਤੇ ਨਾ ਹੀ ਇਹਦੇ ਤੋਂ ਕੋਈ ਹੱਸਦਾ ਆ ਸਮਝਾਉਂਦੀ ਸੀ ਉਹ ਪਤਾ ਕੀ ਗੱਲ ਉਹ ਛੱਡ ਤੂੰ ਚਿੱਤਰ ਵਾਲੀ ਗੱਲ ਨਹੀਂ ਬੀਬੀ ਨਹੀਂ ਉਹ ਗੱਲ ਦੱਸ ਪਹਿਲਾਂ ਪਹਿਲਾਂ ਮੇਰੀ ਘਰ ਦੀ ਗੱਲ ਚੱਲ ਸੁਣਾ ਉਹ ਘਰ ਸਹੀ ਨਹੀਂ ਹੈਗਾ ਕਿਹੜਾ ਉਹ ਵਾਲਾ ਅਸਾਂ ਮੈਂ ਉਹਦੇ ਵਿੱਚ ਇੱਕ ਕਮਰਾ ਹੈ ਨਾ ਪਿੱਛੇ ਕਮਰਾ ਹੈ ਪਿੰਡ ਦੇ ਇੱਕ ਕਮਰਾ ਹੀ ਹੈ ਤੇ ਸੋਈ ਜਾ ਮੂਰੇ ਫਰੰਡਾ ਵਾ ਦੋ ਜਣੇ ਅਸੀਂ ਦੋ ਜਣੇ ਰਹਿਣਾ ਕਮਰਾ ਆਇਆ ਨਹੀਂ ਉਹਨੇ ਨਹੀਂ ਨਹੀਂ ਰਹਿਣਾ ਸਿੱਧਾ ਕਹਿ ਮੰਮੀ ਨੇ ਨਹੀਂ ਰਹਿਣਾ ਨਾਲ ਹੱਦ ਹੋ ਗਈ ਜਾਂ ਫਿਰ ਨਾਲ ਭਰਾ ਰਹੇ ਭਾਬੀ ਨੇ ਨਹੀਂ ਰਹਿਣਾ ਉਹਨਾਂ ਨੇ ਨਹੀਂ ਰਹਿਣਾ ਨਾਲ ਕਰਦੀ ਰਹੇ ਕਿੱਦਾਂ ਜਿੱਦਾਂ ਹੌਲੀ ਬੋਲੂਗੀ ਤਾਂ ਤੇਰੀ ਆਵਾਜ਼ ਰਿਕਾਰਡ ਨਹੀਂ ਹੋਊਗੀ ਹਾਂ ਬਿਲਕੁਲ ਸਹੀ ਕਿਹਾ ਹੌਲੀ ਬੋਲੇ ਤੇ ਵੀ ਆਵਾਜ਼ ਰਿਕਾਰਡ ਹੋ ਜਾਂਦੀ ਆ ਜੇ ਨਹੀਂ ਪਤਾ ਹੈਗਾ ਤਾਂ ਮਿਸਿਸ ਬਾਵਾ ਨੂੰ ਪੁੱਛ ਲਓ ਇਹਨੇ ਕਿੰਨੀ ਹੌਲੀ ਦੇਣੀ ਗੱਲ ਕੱਢੀ ਸੀਗੀ ਤੇ ਬਾਅਦ ਚੋਂ ਰਿਕਾਰਡ ਹੋ ਗਈ ਸਾਰਿਆਂ ਨੇ ਵੀਡੀਓ ਬਣਾਤੀ ਉਹਦੇ ਤੇ ਤੂੰ ਵੀ ਏਡਾ ਪਾਗਲ ਆ ਵੀ ਚੁੱਕ ਕੇ ਸਾਰੀ ਵੀਡੀਓ ਪਾ ਕੇ ਐਡੀਟਿੰਗ ਕੁਛ ਨਹੀਂ ਕੀਤੀ ਸਹੀ ਗੱਲ ਹੈ ਇਹਨਾਂ ਚਾਰਾਂ ਨੂੰ ਬਿਲਕੁਲ ਐਡੀਟਿੰਗ ਨਹੀਂ ਆਉਂਦੀ ਹੈਗੀ ਜੇ ਐਡੀਟਿੰਗ ਦੀਆਂ ਕਲਾਸਾਂ ਲੈਣੀਆਂ ਮਿਸਟਰ ਬਾਵਾ ਤੋਂ ਲਓ ਜਿੱਦਾਂ ਉਹ ਅੱਖਾਂ ਬੰਦ ਕਰਕੇ ਵੀਡੀਓ ਐਡਿਟ ਕਰਦੇ ਹਨ ਉਹਦੇ ਅੱਖਾਂ ਬੰਦ ਕਰਕੇ ਨਾਲੇ ਕੰਨ ਬੰਦ ਕਰਕੇ ਐਡਿਟ ਕਰਿਆ ਕਰੋ ਜੋ ਮਰਜ਼ੀ ਹੋਈ ਜਾਵੇ ਵਿੱਚ ਭਾਵੇਂ ਘਰ ਵਾਲੀ ਗਾਲਾਂ ਕੱਢੀ ਜਾਵੇ ਗੰਦੀਆਂ ਗੰਦੀਆਂ ਉਹ ਵੀ ਵਿੱਚੇ ਪਾ ਦਿਓ ਵਲੌਗ ਦੇ ਬਾਅਦ ਚੋਂ ਫਿਰ ਰੋਣ ਲੱਗ ਜਾਓ ਜੇ ਕੋਈ ਵੀਡੀਓ ਬਣਾ ਦੇਵੇ ਉਹਦੇ ਤੇ ਪਹਿਲਾਂ ਇੱਥੇ ਤੱਕ ਸੀ ਫਿਰ ਘਰੇ ਜਾਂਦੇ ਜਾਂਦੇ ਚੁੰਨੀ ਉੱਤਰ ਗਈ ਫਿਰ ਹੌਲੀ ਹੌਲੀ ਉਹ ਜਿਹੜੀ ਚੁੰਨੀ ਉੱਤਰੀ ਉੱਤਰੀ ਉਹ ਇੱਦਾਂ ਕਰਨ ਲੱਗ ਗਈ ਹੁਣ ਇੱਦਾਂ ਵੀ ਹਟਾ ਲਿਆ ਪਿੱਛੇ ਪੂਰਾ ਪਹਿਲਾਂ ਇੱਥੇ ਤੱਕ ਗਲਾ ਸੀਗਾ ਹੁਣ ਪੂਰੀ ਚੁੱਕ ਗਈ ਇੱਥੇ ਤੱਕ ਗਲਾ ਹੋ ਗਿਆ ਓ ਪ੍ਰਮਾਤਮਾ ਹੋਲਡ ਔਨ ਪਲੀਜ਼ ਕਮ ਔਨ ਬੇਬੀ ਦੱਸੋ ਯਾਰ ਛੱਜ ਤਾਂ ਬੋਲੇ ਛਾਨਣੀ ਕਿਉਂ ਬੋਲੇ ਜਿਹਦੇ 'ਚ 3600 ਸ਼ੇਖ ਹੋਣ ਪਹਿਲਾਂ ਆਪ ਹੀ ਉਹ ਗਲਤੀਆਂ ਕਰਕੇ ਹੁਣ ਦੂਜਿਆਂ ਨੂੰ ਉਸੇ ਗਲਤੀਆਂ ਦੇ ਉੱਪਰ ਤੁਸੀਂ ਗਿਆਨ ਦੇਣ ਲੱਗੇ ਆ ਜਮਾਂ ਤੁਹਾਨੂੰ ਸੰਗ ਨਹੀਂ ਆਉਂਦੀ ਹੈਗੀ ਆਪਣੀਆਂ ਵੀਡੀਓ ਤੁਸੀਂ ਦੇਖਦੇ ਨਹੀਂ ਹੈਗੇ ਕਿੱਦਾਂ ਦੀਆਂ ਆ ਤੇ ਦੂਜਿਆਂ ਨੂੰ ਤੁਸੀਂ ਸਿੱਖਿਆ ਦਿੰਦੇ ਕਿ ਇੱਦਾਂ ਨਹੀਂ ਇੱਦਾਂ ਕਰੋ ਕੀ ਚੌਲਾਂ ਦੀਆਂ ਵੀਡੀਓ ਦੇਖੀਏ ਯਾਰ ਹਾਂ ਕਿੰਨੀ ਮਾੜੀ ਗੱਲ ਆ ਨਾ ਪਹਿਲਾਂ ਤੁਸੀਂ ਇਕੱਠੇ ਘੁੰਮ ਲਿਆ ਖਾ ਲਿਆ ਪੀ ਲਿਆ ਇਕੱਠਿਆਂ ਨੇ ਹੁਣ ਤੂੰ ਉਹਨਾਂ ਨੂੰ ਚਵਲ ਚਵਲ ਕਹੀ ਜਾਂਦੀ ਆ ਬਹੁਤ ਮਾੜੀ ਗੱਲ ਆ ਮਿਸਿਸ ਬਾਵਾ ਬਹੁਤ ਮਾੜੀ ਗੱਲ ਆ ਰੋਸਟਿੰਗ ਇੱਕ ਸਾਈਡ ਤੇ ਹੱਦਾਂ ਗਾਲਾਂ ਕੱਢਣੀਆਂ ਇੱਕ ਸਾਈਡ ਤੇ ਕਿਸੇ ਬੰਦੇ ਨੂੰ ਤੁਸੀਂ ਸਾਰਿਆਂ ਨੇ ਕਿਹਾ ਸੀ ਕਿ ਇਹਨਾਂ ਤੇ ਵੀਡੀਓ ਪਾਈ ਜਾਵੇ ਤਾਂ ਕਰਕੇ ਮੈਂ ਚਲੋ ਇਹਨਾਂ ਨੂੰ ਸਿਲੈਕਸ਼ਨ ਕਰ ਲਈ ਵੀ ਆ ਇਹਨਾਂ ਤੇ ਪਾ ਲੈਣੀ ਜਿਆਦਾ ਕਮੈਂਟ ਇਹਨਾਂ ਦੇ ਹੀ ਸੀ ਬਟ ਸੋ ਇਰੀਟੇਟਡ ਪੀਪਲ ਯਾਰ ਤੁਹਾਡੇ ਨਾਲੋਂ ਜ਼ਿਆਦਾ ਵੀ ਕੋਈ ਇਰੀਟੇਟਿੰਗ ਹੋ ਸਕਦਾ ਦੁਨੀਆ ਤੇ
ਐਕਸ਼ਨ ਕਿੱਦਾਂ ਕਰਦੀ ਆ ਨਾ ਦੱਸ। ਹੁਣ ਇਹ ਤੋਂ ਬਾਅਦ ਇਹਨੇ ਆਹ ਦੂਜੀ ਪ੍ਰੀਤ ਜੱਟੀ 'ਤੇ ਵੀਡੀਓ ਪਾਈ ਸੀਗੀ ਨਾ, ਚਲੋ ਦੂਰ ਰਹਿੰਦੇ ਆ, ਹੁਣ ਕੱਲ੍ਹ ਨੂੰ ਕਿਸੇ ਹੋਰ 'ਤੇ ਵੀਡੀਓ ਬਣਾਊਗੀ ਨਾ। ਮੈਂ ਪਹਿਲਾਂ ਵੀ ਕਿਹਾ ਸੀ ਘਰ ਆ ਕੇ ਮੁੱਕੇ ਮਾਰ ਕੇ ਜਾਣੇ ਲੋਕਾਂ ਨੇ ਤੁਹਾਡੇ, ਨਾ ਕਰੋ ਇੱਦਾਂ ਦੀਆਂ ਹਰਕਤਾਂ। ਜਿੰਨੇ ਵੀ ਰੋਸਟਰ ਰੋਸਟਿੰਗ ਕਰਦੇ ਉਹਨਾਂ ਵਿੱਚੋਂ ਕੋਈ ਵੀ ਬੰਦਾ ਨਾ ਤਾਂ ਰੀਲਾਂ ਦੇ ਉੱਪਰ ਨੱਚਦਾ ਆ, ਨਾ ਵਲੋਗਿੰਗ ਕਰਦਾ, ਨਾ ਆਪਣਾ ਘਰ ਦਿਖਾਉਂਦਾ ਆ, ਨਾ ਆਪਣੀ ਫੈਮਿਲੀ ਦਿਖਾਉਂਦਾ ਆ। ਪਰ ਤੁਸੀਂ ਇਹ ਸਾਰਾ ਕੁਛ ਕਰਨ ਤੋਂ ਬਾਅਦ ਹੁਣ ਤੁਸੀਂ ਜਦੋਂ ਰੋਸਟਿੰਗ ਕਰਦੇ ਆ, ਚਾਰ ਬੰਦੇ ਇਕੱਠੇ ਹੋ ਕੇ ਤੁਹਾਡੇ ਘਰ ਆਜੂਗੇ, ਫਿਰ ਤੁਸੀਂ ਅਗਲੇ ਨੂੰ ਕੀ ਕਹੋਗੇ? ਅਗਲਾ ਕਹੂਗਾ ਆਪਣੇ ਵਲੋਗ ਦੇਖੋ ਪਹਿਲਾਂ ਤੁਸੀਂ ਕੀ ਕਰਦੇ ਰਹੇ ਆ, ਫਿਰ ਤੁਹਾਨੂੰ ਗੱਲ ਨਹੀਂ ਆਉਣੀ ਕੋਈ। ਰੋਸਟਰਾਂ ਨੂੰ ਕੋਈ ਇੱਦਾਂ ਕੁਛ ਨਹੀਂ ਕਹਿ ਸਕਦਾ, ਨਾ ਤਾਂ ਰੋਸਟਰ ਗੰਦ ਪਾਉਂਦੇ ਆ, ਨਾ ਗੰਦ ਪ੍ਰਮੋਟ ਕਰਦੇ ਤੁਹਾਡੇ ਵਾਂਗੂ। ਇੱਦਾਂ ਨਹੀਂ ਕਿ ਕਦੇ ਟੱਪ ਕੇ ਇੱਧਰਲੇ ਪਾਸੇ, ਕਦੇ ਟੱਪ ਕੇ ਉੱਧਰਲੇ ਪਾਸੇ, ਇੱਕ ਸਟੈਂਡ 'ਤੇ ਰਹਿੰਦੇ ਆ। ਜਨਾਨੀ ਕੋਲੋਂ ਹਟਾ ਕੇ ਉਹਦੇ ਤੇ ਵੀ ਥੋੜਾ ਫੋਕਸ ਕੀਤਾ, ਉਹ ਵੀ 2 ਸਕਿੰਟ ਲਈ। ਚੱਲ ਕੀਤਾ ਤਾਂ ਸਹੀ, ਨਹੀਂ ਤਾਂ ਹੁਣ ਮਸਾ ਇੱਧਰ ਆਇਆ ਕੈਮਰਾ ਇਹਦਾ। ਇੱਕ ਵਾਰੀ ਦੁਬਾਰਾ ਕਰੀ, ਕਿਉਂ ਕਹਿ ਰਹੇ ਤੁਸੀਂ ਬੱਚੇ ਹੋ, ਤੁਸੀਂ ਗੱਲ ਜਿਹੜੀ ਪ੍ਰੋਪਰ ਕਿਉਂ ਨਹੀਂ ਕਰਦੇ? ਮੈਂ ਹੈਰਾਨ ਤੁਹਾਡੇ ਤੋਂ। ਬਸ ਜੀ ਅੰਕਲ, ਹੈਰਾਨ ਹੋਣ ਵਾਲੀ ਕੋਈ ਗੱਲ ਨਹੀਂ ਹੈਗੀ, ਇਹ ਬਾਕੀ ਬੱਚੇ ਆ, ਇਹਨਾਂ ਨੂੰ ਹਜੇ ਗੱਲਾਂ ਕਰਨੀਆਂ ਨਹੀਂ ਆਉਂਦੀਆਂ ਹੈਗੀਆਂ, ਗੱਲ ਕੀ ਕਰਨ ਵਿਚਾਰੇ। ਪਹਿਲਾਂ ਇਹ ਤਾਂ ਗੱਲ ਬੇੜ, ਤੂੰ ਗੱਲ ਹੁੰਦੀ ਪਈ ਤੇਰੀ। ਲੋਕ ਬੜੀ ਛੇਤੀ ਲੱਗਦਾ ਇੱਕ ਤੇ ਇਹਦਾ, ਇੱਕ ਤਾਂ ਦੇਖਣ ਨੂੰ ਜੀ ਨਹੀਂ ਕਰਦਾ ਗਾ। ਤਾਂ ਹੀ ਤਾਂ ਤੁਹਾਡਾ ਕੋਈ ਕੰਮ ਨਹੀਂ ਸਿਰੇ ਚੜ੍ਹਦਾ ਹੈਗਾ, ਕਿਸੇ ਕੰਮ 'ਚ ਤਾਂ ਮਿਸਿਸ ਬਾਵਾ ਨੀਤ ਲਾਇਆ ਕਰੋ, ਮਾੜੀ ਜਿਹੀ ਰੀਝ ਲਾਇਆ ਕਰੋ, ਸ਼ੌਂਕ ਨਾਲ ਕੋਈ ਕੰਮ ਕਰਿਆ ਕਰੋ, ਸ਼ੌਂਕ ਨਾਲ ਰੋਸਟਿੰਗ ਕਰਨੀ ਸ਼ੁਰੂ ਕਰੋ, ਆਪੇ ਵਿਊ ਆਉਣ ਲੱਗ ਜਾਣੇ ਆ। ਕੁਛ ਵੀ ਕਰਨ ਨੂੰ ਤੁਹਾਡਾ ਜੀ ਨਹੀਂ ਕਰਦਾ, ਵਲੋਗਿੰਗ ਕਰਨ ਨੂੰ ਤੁਹਾਡਾ ਜੀ ਨਹੀਂ ਕਰਦਾ ਹੈਗਾ, ਰੋਸਟਿੰਗ ਕਰਨ ਨੂੰ ਤੁਹਾਡਾ ਨਹੀਂ ਜੀ ਕਰਦਾ, ਫਿਰ ਤੁਹਾਨੂੰ ਕਿਸੇ ਨੂੰ ਬੰਨ ਕੇ ਬਿਠਾਇਆ ਹੈ ਤੇ ਨਾ ਕਰੋ। ਮੱਖੀ ਭੱਜ ਜਾ ਅੱਜ ਕਮੀ ਇਹ ਹਫਤਾ ਇੱਕ ਕਿੱਥੇ ਜਾਣਾ? ਨਾ ਨਾ ਨਾ, ਇਹ ਚੋਚੇ ਮੋਚੇ ਨਹੀਂ ਬਾਬਾ, ਇਹ ਕੈਮਰੇ ਸਾਹਮਣੇ ਨਹੀਂ ਇੱਦਾਂ ਕਰਨਾ, ਪਹਿਲਾਂ ਵੋਟ ਲਾਉਣ ਲੱਗੀ ਉਹ ਦੱਸ। ਤੁਸੀਂ ਤਾਂ ਬਹੁਤ ਕਿਤੇ ਆਪਣੇ ਵਲੌਗਾਂ ਦੇ ਵਿੱਚ ਕੈਮਿਸਟਰੀ ਦੀਆਂ ਇਕੁਏਸ਼ਨਾਂ ਸੋਲਵ ਕਰਦੇ ਆ ਯਾਰ, ਤੁਹਾਡੇ ਵਲੌਗਾਂ 'ਚ ਕੀ ਹੁੰਦਾ ਆ? ਸਿਰੇ ਦੀ ਬਕਵਾਸ ਹੁੰਦੇ ਤੁਹਾਡੇ ਵਲੌਗ, ਇੰਨੇ ਬੋਰਿੰਗ ਹੁੰਦੇ ਆ, ਕੋਈ ਮਤਲਬ ਨਹੀਂ ਬਣਦਾ ਹੈਗਾ। ਲੈ ਤਾਂ ਵੱਡੀ ਸੱਭਿਆਚਾਰ ਦੀ ਦੇਵੀ ਯਾਰ, ਆਪ ਤਾਂ ਜਿੱਦਾਂ ਚੁੰਨੀ ਹੈ ਨਾ ਹਰ ਟਾਈਮ ਲੈ ਕੇ ਰੱਖਦੀ ਹੁੰਦੀ ਆ, ਤੇਰੀ ਮੈਂ ਚੁੰਨੀ ਕਦੇ ਕਦੇ ਦੇਖੀ ਆ ਵਲੌਗਾਂ ਦੇ ਵਿੱਚ ਲਈ, ਤੂੰ ਕਿਹੜਾ ਚੁੰਨੀ ਲੈ ਕੇ ਰੱਖਦੀ ਆ? ਇੰਨਾ ਤੈਨੂੰ ਉਹਦਾ ਫਿਕਰ ਆ, ਉਹਦੇ ਘਰ ਵਾਲੇ ਨੂੰ ਫਿਕਰ ਨਹੀਂ ਹੈਗਾ, ਉਹਦੇ ਨਾਲਦਿਆਂ ਨੂੰ ਫਿਕਰ ਨਹੀਂ ਹੈਗਾ, ਇਹਨੂੰ ਵੱਖਰਾ ਹੀ ਫਿਕਰ ਲੱਗਾ ਹੈ ਉਹਦਾ। ਵੈਸੇ ਉਹਦੇ ਘਰ ਵਾਲਾ ਵੀ ਬਾਬੇ ਵਰਗਾ ਹੀ ਆ, ਉਹ ਕਿਹੜਾ ਦੇਖਦਾ ਐਡੀਟਿੰਗ ਕਰਨ ਤੋਂ ਪਹਿਲਾਂ, ਉਹਦੀ ਘਰ ਵਾਲੀ ਦੇ ਪਾਟੇ ਕੱਪੜੇ ਹੋਣ, ਜੋ ਮਰਜ਼ੀ ਹੋਵੇ ਨਾ ਹੋਵੇ, ਉਹ ਵੀ ਇੱਦਾਂ ਵੀਡੀਓ ਬਣਾ ਕੇ ਚਾੜ ਦਿੰਦਾ ਯੂਟਿਊਬ 'ਤੇ। ਉਹ ਨਹੀਂ ਆਪਾਂ ਯਾਰ 1000 ਰੁਪਇਆ ਵੀ ਲੈ ਲੈਣਾ ਤਾਂ ਦੱਸਣਾ ਵੀ ਕੁਝ ਨਹੀਂ, ਇਹ ਦਿਮਾਗ ਵਰਤੀ ਤਾਂ ਹੁੰਦਾ ਤੂੰ। ਅੱਗੇ ਵੀ ਕੀਤੀ ਵੀਡੀਓ, ਬਟ ਹਾਲੇ ਵੀ ਉਹ ਇਸ ਪੋਸਟਰ 'ਚ ਬੈਠੀ ਹੈ। ਯਾਰ ਇਸ ਪੋਸਟਰ 'ਚ ਬੈਠਣਾ ਗੁਨਾਹ ਆ, ਜੇ ਗੌਰਮੈਂਟ ਨੇ ਬੈਨ ਕੀਤਾ ਹੈ ਇਹ ਪੋਸਟਰ 'ਚ ਨਹੀਂ ਬੈਠਣਾ ਹੈਗਾ। ਕਿੱਦਾਂ ਦੀਆਂ ਤੂੰ ਗੱਲਾਂ ਕਰਦੀ ਆ, ਕੁਛ ਅੱਜ ਦੀ ਤੈਨੂੰ ਗੱਲ ਆਉਂਦੀ ਜਾਂ ਕੋਈ ਪੰਚ ਲਾਈਨ ਆਉਂਦੀ ਤਾਂ ਮਾਰ ਮਾੜੀ ਮੋਟੀ ਹੈ ਨਾ, ਕਿਸੇ ਨੂੰ ਹਾਸਾ ਆਵੇ, ਮੈਨੂੰ ਨਹੀਂ ਲੱਗਦਾ ਕਿਸੇ ਨੂੰ ਹਾਸਾ ਆਇਆ ਹੋਣਾ ਹਜੇ ਤੱਕ ਇਹਦੀ ਕਿਸੇ ਗੱਲ 'ਤੇ। ਇੱਕ ਮਿੰਟ, ਇਹ ਮੁੱਦਾ ਆਪਣਾ ਇੱਥੇ ਖਤਮ ਕਰਦੇ ਹਾਂ, ਇਹ ਨਾਲ ਲਾਉਣਾ ਹਾਂ, ਸਲੇਟੀਆਂ ਪਿੱਛੇ ਇਹਨੂੰ ਛੱਡ ਦੇਗੇ ਵਿੱਚ, ਪੱਕੀ ਗੱਲ ਆ। ਓਏ ਦੋ ਪੈਕਟ ਕੱਢੀ ਛੇਤੀ ਕੱਢ, ਕਰਨ ਦੇ ਖੁਸ਼ੀਆਂ ਦਾ ਦਿਨ ਆਇਆ ਅੱਜ, ਓਏ ਅੱਜ ਦਿਨ ਖੁਸ਼ੀਆਂ ਦਾ ਆਇਆ। ਦੇਖ ਦੇਖ ਪਤਾ ਇਹਨਾਂ ਨੂੰ ਹੈਗਾ ਵਾ ਕਿ ਕੀੜੇ ਪੈਂਦੇ ਆ, ਫੇਰ ਵੀ ਖਾਈ ਜਾਂਦੇ ਆ, ਦੱਸ ਕਿੱਡੇ ਪਾਗਲ ਕਮਲੇ ਇਕੱਠੇ ਹੋਏ ਆ ਇਹ। ਹਾਏ ਇੱਦਾਂ ਤਾਂ ਤੁਹਾਨੂੰ ਵੀ ਪਤਾ ਹੀ ਹੈ ਕਿ ਜਦ ਤੁਸੀਂ ਵੀਡੀਓ ਅਪਲੋਡ ਕਰਦੇ ਹੋ, ਚਾਹੇ ਯੂਟਿਊਬ 'ਤੇ ਚਾਹੇ ਇੰਸਟਾ 'ਤੇ, ਫਿਰ ਵੀ ਲੋਕ ਤੁਹਾਨੂੰ ਕਿੰਨੀਆਂ ਗਾਲਾਂ ਕੱਢਦੇ, ਵਾਰ ਵਾਰ ਗਾਲਾਂ ਕੱਢਦੇ ਹਰ ਵੀਡੀਓ ਦੇ ਉੱਪਰ, ਤੁਸੀਂ ਫਿਰ ਵੀ ਨਹੀਂ ਹਟਦੇ ਹੈਗੇ। ਤੁਹਾਨੂੰ ਵੀ ਤਾਂ ਪਤਾ ਹੀ ਆ ਕਿ ਲੋਕਾਂ ਨੇ ਗਾਲਾਂ ਕੱਢਣੀਆਂ, ਚੱਲ ਵੀਡੀਓ ਛੱਡ ਪਰੇ, ਹੁਣ ਪਾਇਆ ਨਹੀਂ ਕਰਨੀਆਂ ਆਪਾਂ। ਆਹ ਦੇਖਿਓ ਮੈਂ ਤੁਹਾਨੂੰ ਇੱਕ ਇਹਦੀ ਵੀਡੀਓ ਦਿਖਾਵਾਂ, ਇਹਨਾਂ ਨੇ ਇੱਕ ਰੀਲ ਪਾਈ ਸੀਗੀ ਇੰਸਟਾਗ੍ਰਾਮ ਦੇ ਉੱਪਰ, ਮੈਂ ਸਕਰੀਨਸ਼ੋਟ ਲੈ ਲਿਆ ਸੀਗਾ, ਅਤੇ ਉੱਥੇ ਥੱਲੇ ਕਿਸੇ ਨੇ ਕਮੈਂਟ ਕੀਤਾ ਆ ਵੀ ਸ਼ਰਮੋ ਕਿੱਥੇ ਬੇਇੱਜ਼ਤੀ ਕਰਾ ਰਹੇ ਹੋ ਫਿਰ ਅੱਜ ਕੱਲ੍ਹ। ਯਾਰ ਇੱਦਾਂ ਲੋਕ ਤੁਹਾਨੂੰ ਬੋਲਦੇ ਆ, ਤੁਹਾਨੂੰ ਪਤਾ ਆ, ਤੁਸੀਂ ਫਿਰ ਕਮੈਂਟ ਡਿਲੀਟ ਕਰ ਦਿੰਦੇ ਆ। ਮੈਂ ਦੇਖਿਆ ਬਾਅਦ 'ਚ ਇਹਨਾਂ ਨੇ ਕਮੈਂਟ ਡਿਲੀਟ ਕਰਤਾ ਸੀ ਆਹ ਵਾਲਾ, ਫਿਰ ਵੀ ਤੁਹਾਨੂੰ ਇੱਦਾਂ ਫੀਲ ਨਹੀਂ ਹੁੰਦਾ ਹੈਗਾ ਕਿ ਅਸੀਂ ਵੀਡੀਓ ਨਾ ਬਣਾਈਏ?
ਦੂਜੇ ਨੂੰ ਤਾਂ ਬਹੁਤ ਐਡੀਟਿੰਗ ਬਾਰੇ ਬੋਲਦੇ ਆ, ਆਪਣੀ ਐਡੀਟਿੰਗ ਦੇਖ ਲਓ, ਆਰਾਮ ਨਾਲ ਬੈਠੀ ਫੋਨ ਲੈ ਕੇ ਆਪੇ ਦੇਖੀ ਜਾਂਦੀ ਆ, ਆ ਇਦਾਂ ਦੀ ਐਡੀਟਿੰਗ ਕਰਦੇ ਆ ਤੁਸੀਂ? ਚੱਲ ਤੇਰੀ ਇਸ ਗੱਲ ਦੇ ਨਾਲ ਸਹਿਮਤ ਹੋ ਜਾਂਦੇ ਆ ਕਿ ਏਦਾਂ ਟੱਚ ਨਹੀਂ ਕਰਨਾ ਚਾਹੀਦਾ, ਉਹ ਵੀ ਸਹੇਲੀ ਦੇ ਘਰ ਵਾਲੇ ਨੂੰ, ਭਾਵਾਂ ਉਹ ਭਰਾ ਹੋਵੇ ਘਰ ਵਾਲੇ ਦਾ, ਭਾਵਾਂ ਕੁਛ ਹੋਵੇ, ਉਹ ਨਹੀਂ ਕਰਨਾ ਚਾਹੀਦਾ ਟੱਚ ਏਦਾਂ। ਇਹਨਾਂ ਚ ਥੋੜਾ ਜਿਹਾ ਹੈਗਾ ਹੈ, ਉੱਪਰ ਚੜ ਚੜ ਕੇ ਬਹੁਤ ਰਹਿੰਦੇ ਇੱਕ ਦੂਜੇ ਦੇ। ਅੱਜ ਦੀ ਬ੍ਰੇਕਿੰਗ ਨਿਊਜ਼, ਕਰਨ ਕਰੇ ਹੋਈਆਂ ਅਨੀ ਕਰਨ ਕਰਨੇ ਆਰਨ ਵਾਲੀਆਂ ਖੁਸ਼ੀਆਂ, ਗੁੱਡ ਨਿਊਜ਼। ਵਿੱਚ ਵਾਰਦੇ ਕੈਮਰਾ, ਲੋੜ ਹੀ ਨੀ ਹੈਗੀ ਕੈਮਰੇ ਨੂੰ ਵਿੱਚ ਵਾਰਦਿਆ ਕਰੋ, ਲੋੜ ਹੀ ਨੀ ਹੈਗੀ ਸ਼ੂਟ ਲੈਣ ਦੀ, ਟੇਕ ਲੈਣ ਦੀ। ਨਮਕਾ ਲਿਆ ਕਰੋ ਉਹਨਾਂ ਦੇ ਗਲੇ ਦੇ ਨਾਲ, ਬਿਲਕੁਲ ਹੀ ਪੂਰਾ ਚੰਗੀ ਤਰੀਕੇ ਨਾਲ ਟੇਕ ਆਇਆ ਕਰਨਗੇ। ਯਾਰ ਜਿਹੜੀਆਂ ਗੱਲਾਂ ਲੋਕਾਂ ਨੇ ਇਹਨਾਂ ਨੂੰ ਬੋਲੀਆਂ ਸੀਗੀਆਂ ਜਾਂ ਰੋਸਟਰਾਂ ਨੇ ਇਹਨਾਂ ਨੂੰ ਬੋਲੀਆਂ ਨਾ ਵੀ ਆਹ ਚੀਜ਼ਾਂ ਨਾ ਕਰੋ, ਏਦਾਂ ਗਲਤ ਆ ਕੰਮ, ਉਹੀ ਇਹ ਬਾਕੀ ਲੋਕਾਂ ਨੂੰ ਬੋਲਣ ਲੱਗ ਗਏ। ਆਪ ਗੌਰ ਕਰਨ ਦੀ ਬਜਾਏ ਤੁਸੀਂ ਬਾਕੀਆਂ ਨੂੰ ਸਿੱਖਿਆ ਦੇਣ ਲੱਗ ਗਏ, ਆਹ ਚੰਗਾ ਕੰਮ ਆ ਤੁਹਾਡਾ। ਅਸੀਂ ਇਹਨਾਂ ਨੂੰ ਬਹੁਤ ਟਾਈਮ ਪਹਿਲਾਂ ਕਿਹਾ ਵੀ ਸੀਗਾ ਕਿ ਇਸ ਚੀਜ਼ ਨੂੰ ਤੁਸੀਂ ਕੱਟ ਕਰ ਦਿਓ, ਬਟ ਇਹਨਾਂ ਨੂੰ ਕੋਈ ਨਹੀਂ ਹੈਗਾ। ਜੋ ਮਰਜ਼ੀ ਸਾਡੀ ਬੇਇੱਜ਼ਤੀ ਕਰੀ ਜਾਵੇ, ਜਿਹੜਾ ਮਰਜ਼ੀ ਜੋ ਮਰਜ਼ੀ ਬੋਲੀ ਜਾਵੇ, ਹੱਦ ਹੁੰਦੀ ਬੰਦੇ ਦੀ। ਜੱਟ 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 ਕਿਹੜੇ ਵੱਲੋਂ ਜੱਟ ਲੱਗਦਾ ਯਾਰ ਤੂੰ, ਕਿਹੜੇ ਅੰਗਲ ਤੋਂ ਜੱਟ ਆ ਤੂੰ, ਇਹ ਦੱਸ ਪਹਿਲਾਂ ਮੈਨੂੰ ਦੇ। ਇੰਨੀ ਕਲਪ ਚੜਾ ਰਿਹਾ ਨਾ, ਕਸਮ ਵਾਲੀ ਗੱਲ ਆ, ਤਾਇਆ ਬਣਨ ਲੱਗਾ ਵਾ। ਸਾਲ ਪਹਿਲਾਂ ਨੇ ਇਹਨਾਂ ਦੀ ਵੀਡੀਓ ਜਵਾਕ ਇਹਨਾਂ ਦੇ ਹਾਲੇ ਤੱਕ ਨੀ ਜੰਮਿਆ ਹੈਗਾ, ਕਿੱਡਾ ਪਾਗਲ ਬਣਾਉਂਦੇ ਇਹਨਾਂ ਨੇ, ਮਤਲਬ ਪਲਾਨ ਕੀਤਾ ਪਹਿਲਾਂ ਚੰਗੇ ਤਰੀਕੇ ਨਾਲ। ਤੁਹਾਨੂੰ ਤਾਂ ਪਤਾ ਲੱਗ ਹੀ ਗਿਆ ਹੋਣਾ, ਤੁਸੀਂ ਜਲਦੀ ਪਕੜ ਲਿਆ ਹੋਣਾ ਇਹ ਪ੍ਰੈਂਕ ਬਾਕੀ ਲੋਕਾਂ ਦੇ ਮੁਕਾਬਲੇ, ਕਿਉਂਕਿ ਤੁਸੀਂ ਵੀ ਇਦਾਂ ਦੇ ਪ੍ਰੈਂਕ ਬਹੁਤ ਕੀਤੇ ਆ ਨਾ, ਕਦੇ ਮਿਸਕੈਰੇਜ ਵਾਲਾ ਪ੍ਰੈਂਕ, ਕਦੇ ਬੇਬੀ ਵਾਲਾ ਪ੍ਰੈਂਕ, ਕਦੇ ਪ੍ਰੈਗਨੈਂਸੀ ਵਾਲਾ ਪ੍ਰੈਂਕ, ਤੁਸੀਂ ਥੋੜੇ ਪ੍ਰੈਂਕ ਕੀਤੇ ਆ। ਫਿਰ ਜਦੋਂ ਬੇਬੀ ਹੋਇਆ ਉਸ ਤੋਂ ਬਾਅਦ ਇਹਨਾਂ ਨੇ ਨਾਲੇ ਆਪਦੇ ਆਪ ਨੂੰ ਕਹੀ ਜਾਂਦਾ ਜੱਟ ਤਾਇਆ ਬਣਨ ਵਾਲਾ, ਜੱਟ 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 ਬਹੁਤ ਕਹਿੰਦਾ ਯਾਰ ਇਹ ਆਪਦੇ ਆਪ ਨੂੰ, ਜਦਕਿ ਇਹ ਜੱਟ ਹੈਗਾ ਵੀ ਨੀ, ਇਹ ਸ਼ਕਲ ਤੋਂ ਹੀ ਪਤਾ ਲੱਗਦਾ ਕਿ ਇਹ ਜੱਟ ਹੋ ਸਕਦਾ। ਦੱਸੋ ਇੱਦਾਂ ਦੇ ਹੁੰਦੇ ਜੱਟ? ਤੂੰ ਪੱਕਾ ਉਹਨਾਂ ਦਾ ਰੰਗ ਵੇਖ ਕੇ ਕਹਿੰਦੀ ਹੈ ਨਾ ਵੀ ਜੱਟ ਨਹੀਂ ਹੋ ਸਕਦਾ? ਜ਼ਰੂਰੀ ਥੋੜ੍ਹੀ ਵੀ ਜੱਟ ਗੋਰੇ ਹੀ ਹੁੰਦੇ ਆ ਹਮੇਸ਼ਾ, ਜੱਟਾਂ ਦੇ ਰੰਗ ਪੱਕੇ ਵੀ ਤਾਂ ਹੁੰਦੇ ਹੀ ਆ। ਹੁਣ ਰੰਗ ਤਾਂ ਕਿਸੇ ਦੇ ਬਸ ਦੀ ਗੱਲ ਨਹੀਂ, ਇਹਦੇ ਨਾਲ ਜੱਟਾਂ ਦਾ ਕੀ ਮਤਲਬ ਆ ਜੇ ਕਿਸੇ ਦਾ ਰੰਗ ਇੱਦਾਂ? ਜੇ ਰੋਸਟਿੰਗ ਕਰਨੀ ਹੈ ਨਾ ਮਿਸਿਸ ਬਾਬਾ, ਹਾਂ ਤਿੰਨ ਚਾਰ ਚੀਜ਼ਾਂ 'ਤੇ ਕਦੇ ਕਿਸੇ ਦੀ ਗੱਲ ਨਹੀਂ ਕਰੀਦੀ ਹੁੰਦੀ, ਨਾ ਬੰਦੇ ਦੀ ਜਾਤ ਉੱਪਰ, ਨਾ ਉਹਦੇ ਰੰਗ ਉੱਪਰ, ਫੇਸ ਫੀਚਰ ਹੁੰਦੇ ਆ ਨਾ ਉਹਦੇ, ਨੈਣ ਨਕਸ਼ ਕਿੱਦਾਂ ਦੇ ਬੰਦੇ ਦੇ, ਉਹਨਾਂ ਉੱਪਰ ਕਦੀ ਗੱਲ ਨਹੀਂ ਕਰੀਦੀ, ਕਦੀ ਕਿਸੇ ਨੂੰ ਨੀਵਾਂ ਨਹੀਂ ਦਿਖਾਈਦਾ ਇਹਨਾਂ ਚੀਜ਼ਾਂ ਦੇ ਉੱਪਰ ਜਿਹੜੀਆਂ ਬੰਦੇ ਦੇ ਆਪਣੇ ਹੱਥ ਬਸ ਨਹੀਂ ਹੈਗੀਆਂ। ਆਪਾਂ ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ ਅਤੇ ਬਹੁਤ ਜਲਦੀ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। ਮੈਂ ਵੀਡੀਓ ਦਾ ਤਾਂ ਐਂਡ ਕਰਨ ਲੱਗੀ ਹਾਂ ਕਿਉਂਕਿ ਜਿਹੜੀ ਮਿਸਿਸ ਬਾਵਾ ਹੈ ਨਾ, ਇਹਨੇ ਅੱਗੇ ਬਹੁਤ ਭੜਕਾਊ ਜਿਹੀਆਂ ਗੱਲਾਂ ਕੀਤੀਆਂ ਆ ਜਾਤ ਪਾਤ ਦੇ ਉੱਪਰ, ਅਤੇ ਐਵੇਂ ਫਿਰ ਹੈ ਨਾ ਗੱਲ ਜ਼ਿਆਦਾ ਵਧਾਉਣ ਨਾਲੋਂ ਇੱਥੇ ਵੀਡੀਓ ਖਤਮ ਕਰਦੇ ਹਾਂ ਅਤੇ ਬਹੁਤ ਜਲਦੀ ਮਿਲਾਂਗੇ ਆਪਾਂ ਨਵੀਂ ਵੀਡੀਓ ਦੇ ਵਿੱਚ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਅਤੇ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਮੇਰਾ ਚੈਨਲ ਪਲੀਜ਼ ਸਬਸਕ੍ਰਾਈਬ ਕਰ ਲਈਓ, ਅਤੇ ਬਹੁਤ ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਓਕੇ ਬਾਏ।